التماسِ دعا برائے معرفتِ حجتِ خدا. بسم اللہ الرحمن الرحیم. اللہم کن لولیک الحجۃ ابن الحسن علیہ السلام صلواتک علیہ وعلی آبائہ فی ہذہ الساعۃ وفی کل ساعۃ من ساعت لیل و نہار ولیم و حافظا وقائدم و ناصرا و دلیلم و اینن حتی تسکنہ ارزقا طوعا و تمتعہ فیہا طویلا. یا رب یا رب یا رب محمد و آل محمد صلی علی محمد و آل محمد. میرا رحمان میرا رحیم اللہ, اے میرا حنان و منان اللہ, اے میرا ذوالجلال والاکرام اللہ, اے میرا علی العظیم اللہ, اے میرا وسیع بصیر اللہ, اے میرا اول و آخر اللہ, اے میرا ظاہر و باطن اللہ. مومن دی قبرج علی بن ابی طالب علیہ السلام دی کرسی لواون والا اللہ, حسنین شریفین نو جنت دی سرداری عطا کرن والا اللہ, مسم تیمار نو سولی تے بھی سکون عطا کرن والا اللہ, مختار سخفی نو کڑیاں چ بھی حیبت عطا کرن والا اللہ, بقیت اللہ العظم دے ظہور اشتاریل عطا فرما. آمین. سارے سیبان اول تو آخر تائیں آکھے دعا ہے مالک اللہ تین واسطے ہی اپنی عزت و جلالت و عظمت دا وارث سامرہ و کاظمین دے ظہور اچ تاجیل عطا فرما, وارث کم و مشہد دے ظہور اچ تاجیل عطا فرما, وارث بقیہ دے ظہور اچ تاجیل عطا فرما. ہر مومن زن و مرد کان بہت بڑی دعا منگ کے جا رہے ہیں, کوشش کرے اے آمین. سارے سیبان بڑے خوش و خزون علاقے مالک اللہ تینو واسطے ہی اپنی عزت و جلالت و عظمت دا, میں گناہگار سمیت جتنے مومن بھی سکھ دن ہر مومن زن و مرد نو کربلا مولا دی زواری نصیب فرما, روز رسول اللہ دا دیدار نصیب فرما, امام علیہ السلام دے شہر سمرہ دی زواری نصیب فرما, کاظمین دا دیدار نصیب فرما, بالخصوص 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 ملک شام فاتح شام دا سلام نصیب فرما. ماشاءاللہ لا حول ولا قوۃ الا باللہ العلی العظیم, برحمتک یا ارحم الراحمین. بلند صلوات قبولیت دعا واسطے. اپنے اپنے کبیرہ و صغیرہ گناہ دی بخشش واسطے بلند صلوات سارے صحبان پڑھو, صلی اللہ محمد. اپنے اپنے ٹورائے دے بہترین اجر واسطے ایک صلوات ابو الفضل العباس دی عزت تے پڑھو, اللہم صلی محمد. نعرہ تکبیر, ماشاءاللہ کافی حضرات تحریف فرماؤ, قلب سمجھ کے نہیں فرض سمجھ کے سارے صحبان ایک زباب کو نعرہ تکبیر, نعرہ رسالت, سب بولو نعرہ رسالت, ایک زبان نعرہ حیدری, آخر حلالی تک نام حیدر دگوں جو ہوئے دو میں حچا کے نعرہ حیدری, حسینیات, سب بولو حسینیات, یزیدیات, یزیدیات,
پاک سیداد دشمن تلانت کن فز ملاؤن تلانت ابن ملجم ملاؤن تلانت شہدائے کربلا دے قاتلان تلانت بہروے آقا دی آمد و سلامتی اتے و آوازے بلند سلوات سارے سلوان ماشاءاللہ لا حول ولا قوة الا بالله العلی العظیم بسم اللہ الرحمن الرحیم بلند صلوات اللہ صلی اللہ اللہ الحمدللہ رب العالمین والعاقبۃ للمتقین والجنۃ للکافرین پڑھو صلوات محمد وآل محمد اللہم صلی اللہ محمد وسلام تو وسلام علی سید الانبیاء والمرسلین برحمت مصطفی صلوات اللہم صلی اللہ وصیہ و وزیرہ و خلیفتہ و وارث علمہ علم الاولین والآخرین بر رخسار وارث صلوات اللہم صلی اللہ محمد الذي ردت له شمس مراتين ضربات ولي حيدري الذي جون مارے تا منت نہیں کیتی شبیر ترائی اچار ضرب رہے
ਗਈਆਂ ਸਣ ਲਹਜ਼ੇ ਬਾਤ ਕੋ ਸਵਣੇ ਆਖਰੀ ਵੇਲੇ ਮਿੰਨਤ ਕਿਉਂ ਕਰਨੇ ਤ੍ਰੈਡੀ ਦੇ ਤਸੇ ਹੁਸੈਨ ਖੰਜਰ ਜ ਕਰਵਟ ਬਦਲੀਏ ਕਾਤਿਲ ਦੀ ਅੱਖਾਂ ਜੱਖਾਂ ਪਾ ਕੇ ਦੇਵ ਨਾ ਕਰਾ ਹੁੰਦੇ ਨਾ ਕਤਾਲ ਨਾ ਕਰ ਮੇਰੇ ਛੋੜ ਦੇ ਸਰ ਦੇ ਭਲਾ ਹੋਏ ਮੈਂ ਰਾਜ਼ੀ ਹਾਂ ਇਤਨੇ ਥੋੜੇ ਵਕਤ ਜਿਤਨੇ ਸੋਹਣੇ ਮਕਾਨ ਜੀ ਮੈਂ ਇਸ ਤੋਂ ਪੁਰਾਣਾ ਜਿਹਾ ਬੰਦ ਤੁਹਾਡੇ ਹਵਾਲੇ ਕਰਨਾ ਦਸਤੂਰ ਜੋ ਮੁਸ਼ਕਿਲ ਵਿੱਚ ਜਿਹੜੇ ਰੋਣ ਦੀ ਹੱਤਿਆ ਬੈਠੇ ਹੋ ਆਂਦੇ ਖੂਨ ਦੇ ਰਿਸ਼ਤੇ ਯਾਦੇ ਜਿੰਦੇ ਜੀਂਦੇ ਹੋਵਣ ਹਾਏ ਔਖੇ ਵੇਲੇ ਆ ਕਰਦੇ ਨਾ ਇਮਦਾਦ ਕਦੀ ਤਾਂ ਜ਼ਮਾਨਾ ਪੁੱਛੇ ਸੀ ਉਹ ਰੋਂਦੇ ਕਿਉਂ ਅਗਰ ਜ਼ਮਾਨਾ ਨਹੀਂ ਪੁੱਛਦਾ ਤਿਆ ਮੈਂ ਦੱਸੇ ਮਾ ਹਿੱਕਾ ਦਰਦ ਰੋਂਦਾ ਆ ਕਿਹੜਾ ਦਰਦ ਰੋਂਦਾ ਆ ਪਾਇਆ ਹੱਥ ਸ਼ਬੀਰ ਦੀਆਂ ਜ਼ੁਲਫਾਂ ਵਿੱਚ ਜਦਾਂ ਸ਼ਿਮਾਰ ਨਾਲ ਜਫਾ ਦੇ ਮਾਤਮ ਜਹਦੇ ਸਯਾਦਾ ਦੇ ਤੇਰੀ ਜੁਰਤ ਨਹੀਂ ਅੱਜ ਕੰਡ ਮੈਂ ਦੇ ਹੁੰਦੇ ਹੱਥ ਅਬਾਸ ਫਿਰਾ ਜਿਹੜਾ ਦੇ ਅੱਜ ਗਾਜ਼ੀ ਹੋਵੇ ਹਾ ਸੋਹਣੀ ਇਬਾਦਤ ਹੋ ਗਈ ਹੈ ਮਾਂ ਹੁਸੈਨ ਦੀ ਤੁਹਾਡੀ ਹਾਏ ਕਬੂਲ ਮਨਜ਼ੂਰ ਫਰਮਾਵੇ ਰੋਂਦਾ ਹੀ ਉਹ ਜਿਹਦਾ ਕਈ ਨੁਕਸਾਨ ਹੋਵੇ ਚੌਂਕਾਂ ਬਾਜ਼ਾਰਾਂ 'ਚ ਬਹਿ ਕੇ ਹੱਸ ਲੈਣਾ ਸੌਖਾ ਅਲੀ ਦੀਆਂ ਧੀਆਂ ਦੇ ਜੰਗਲਾਂ 'ਚ ਰੁੱਲਣ 'ਤੇ ਹਾਏ ਕਰਨਾ ਪਊਗਾ ਜਿਹੜੇ ਮਾਤਮੇ 'ਤੇ ਮੁਕਾਣੀਏ ਬੈਠੇ ਮੇਰੇ ਭਰਾ ਆ ਗਏ ਇਹਨਾਂ ਦਾ ਇੰਤਜ਼ਾਰ ਹੈ 2 ਸਤਰਾਂ ਤਮਹੀਦ ਦੀਆਂ ਇੱਕ ਮੈਂ ਤਵੱਜੋ ਨਿਆਦ ਹੁਸੈਨ ਮੇਰੇ ਵਾਲੇ ਪਾਸ ਰੱਖਿਆ ਹੈ 2 ਸਤਰਾਂ ਤਮਹੀਦ ਦੀਆਂ ਇੱਕ ਮੈਂ ਮੈਂਬਰ ਫਿਰਾ ਦੇ ਹਵਾਲੇ ਜਿਹੜੇ ਚਿੱਟੀਆਂ ਦਾੜੀਆਂ ਵਾਲੇ ਬਜ਼ੁਰਗ ਮੇਰੀ ਮਜਲਿਸ ਵਿੱਚ ਤਸ਼ਰੀਫ ਫਰਮਾਓ ਮੈਂ ਤੁਹਾਡੇ 'ਤੇ ਸਵਾਲ ਕਰੇਂਦਾ ਬਾਬਾ ਜੀ ਅਗਰ ਕਿਸੇ ਗੈਰਤਮੰਦ ਫਿਰਾ ਇਹ ਬਾਹਰ ਚੌਂਕ 'ਚੋਂ ਲੰਘਣਾ ਹੋਵੇ ਨਾਲ ਪਰਦੇਦਾਰ ਬਹਿਣਾ ਹੋਵੇਣ ਮਰ ਜਾਵਾਂ ਜੁਮਲਾ ਮੈਂ ਆਪਣਾ ਪਹਿਲੀ ਗੱਲ ਏ ਉਹ ਫਿਰਾ ਹਾਮੀ ਨਹੀਂ ਭਰਦਾ ਉਹ ਆਦੇ ਮੇਰੀ ਗੈਰਤ ਗਵਾਰਾ ਨਹੀਂ ਕਰੇਂਦੀ ਜੋ ਮੇਰੇ ਨਾਲ ਪਰਦੇਦਾਰ ਮਾਵਾਂ ਇਸ ਇਲਾਕੇ ਆਲਿਆ ਲਿਆ ਕੁਰਾਨ ਮੈਂ ਹੱਥ ਰੱਖ ਦੇਵਾਂ 2 ਸਫ਼ਰ ਸਜਾ ਦਾ ਪਹਿਲਾ ਕਦਮ ਬਾਜ਼ਾਰ ਸ਼ਾਮ ਚ ਆਇਆ ਕੜੀਆਂ ਵਾਲੇ ਹੱਥਾਂ ਤੋਂ ਜ਼ਖਮੀ ਮੱਥਾ ਚ ਆਇਆ ਸੱਜੇ ਮਾਵਾਂ ਦੇ ਵਾਲ ਖੁੱਲੇ ਹੋਏ ਭਲਾ ਹੋਵੇ ਜਿਹਦੇ ਮਜ਼ਹਬ ਵਿੱਚ ਮਾਤਮ ਜਾਇਦ ਕਰ ਲਵੇ ਜ਼ਿੰਦਗੀ ਦਾ ਕੋਈ ਪਤਾ ਨਹੀਂ ਮੱਥਾ ਚ ਆਇਆ ਪਰਦੇਦਾਰ ਦਾਈਆਂ ਦੇ ਵਾਲ ਖੁੱਲੇ ਹੋਏ ਭੈਣਾਂ ਦੇ ਵਾਲ ਖੁੱਲੇ ਹੋਏ ਤੂੰ ਕਿਤਨਾ ਮੁਸ਼ਕਿਲ ਏ ਕਿਤਨਾ ਮੁਸ਼ਕਿਲ ਰੋਵਣ ਵਾਲਿਓ ਔਰ ਤਾਰੀਖ ਗਵਾਏ ਜ਼ਿੰਦਾਨ ਉਹ ਮਿਲਿਆ ਜਿਸ ਦੀ ਛਾਤੀ ਕੋਈ ਨਹੀਂ ਅਗਰ ਛਾਤ ਹੋਵੇ ਵੀ ਤੂੰ ਕਿਆ ਹੋਵੇ ਭਵਾਣੇ ਵਾਲਿਓ ਰੁੱਲੀਆਂ ਤੇ ਅਲੀ ਦੀਆਂ ਧੀਆਂ ਨਾ ਜ਼ਿੰਦਾਨ ਉਹ ਮਿਲਿਆ ਜਿਸ ਦੀ ਛਾਤੀ ਕੋਈ ਨਹੀਂ ਔਰ ਸਾਹਿਬੇ ਕਿਤਾਬ ਲਿਖਦੇ ਨੇ ਪਹਿਲੀ ਗੱਲ ਤੇ ਇਸ ਜ਼ਿੰਦਾਨ ਵਾਲੀ ਗਲੀ ਚੋਂ ਲੰਘਦਾ ਹੀ ਕੋਈ ਨਹੀਂ ਲੰਘਦਾ ਹੀ ਕੋਈ ਨਹੀਂ ਲੰਘਦਾ ਕਿਉਂ ਨਹੀਂ ਜ਼ਿਹਨ ਮੇਰੇ ਵਾਲੇ ਪਾਸੇ ਹੋਵੇ ਮਿੰਬਰ ਤੇ ਵਾਅਦਾ ਪਿਆ ਕਰੇ ਨਾ ਜਿੱਥੋਂ ਯਾਦ ਆ ਸੀ ਕਬਰ ਦੀਆਂ ਕੰਧਾਂ ਤੇ ਰੋਸੋ ਲੰਘਦੇ ਕਿਉਂ ਨਹੀਂ ਲੰਘਦੇ ਤਾਂ ਨਹੀਂ ਕਿਉਂਕਿ ਕੈਦੀ ਹੁੰਦੇ ਜ਼ਰੂਰਤਮੰਦ ਤੋ ਜ਼ਮਾਨੇ ਦੇ ਜ਼ਿਹਨ 'ਚ ਗੱਲ ਆ ਗਈ ਕਿ ਕਿਤਾਈ ਜ਼ਮਾਨੇ ਨੂੰ ਰਿਜ਼ਕ ਵੰਡਾਵਣ ਵਾਲਾ ਸਜਾਦ ਸਾਡੇ ਕੋਲੋਂ ਕੋਈ ਸ਼ੈ ਨਾ ਪਿੰਦਾ ਹੋਵੇ ਰੋਵਣ ਵਾਲਿਆ ਮੈਂ ਮਾਵਾਂ ਭੈਣਾਂ ਦੇ ਪਰਦੇ ਕੁਰਬਾਨ ਕਰ ਦੇਵਾਂ ਮਗਰ ਇੱਕ ਜ਼ਈਫ ਔਰ ਇੱਕ ਜ਼ਈਫਾ ਇਹ ਰੋਜ਼ ਜ਼ਿੰਦਾਨ ਵਾਲੀ ਗਲੀ 'ਚੋਂ ਲੰਘਦੇ ਇਹ ਜ਼ਈਫ ਮੌਲਾ ਸਜਾਦ ਤੋਂ ਥੋੜ੍ਹਾ ਜਿਹਾ ਦੂਰ ਜਾ ਕੇ ਰੁਕਦੇ ਮਗਰ ਇਹ ਜ਼ਈਫਾ
ਇਹ ਮੌਲਾ ਸਜਾਦ ਦੇ ਕੋਲ ਆ ਕੇ ਰੁਕਦੀ ਹੈ। ਇਹ ਗੱਲ ਕੋਈ ਨਹੀਂ ਕਰਨ ਦੀ ਭਵਾਣ ਵਾਲਿਓ, ਇਹ ਇੱਕ ਲਹਜ਼ਾ ਜਨਾਬੇ ਸਜਾਦ ਨੂੰ ਵੇਖੀ ਆਈ, ਬਾਕੀ ਜਿਤਨੀ ਦੇਰ ਵੀ ਰੁਕਦੀ ਹੈ ਨਾ ਇਹ ਜਨਾਬੇ ਮੁਹੰਮਦ ਬਾਕਰ ਨੂੰ ਵੇਖੀ ਆਈ। ਗੱਲ ਕੋਈ ਨਹੀਂ ਕਰਨ ਦੀ, ਜਦਾਂ ਜ਼ਈਫ ਥੱਕ ਪਾਉਂਦੇ, ਫਿਰ ਜ਼ਈਫ ਵਾਲੇ ਪਾਸੇ ਦੇਖ ਕੇ ਆਦਾ ਹੈ, ਅਗਰ ਤੂੰ ਕੈਦੀ ਦੇ ਨਾਲ ਕੋਈ ਗੱਲ ਨਹੀਂ ਨਾ ਕਰਨੀ ਤੇ ਆ ਘਰ ਚਲੀਏ, ਮੈਂ ਖਲੋ ਖਲੋ ਕੇ ਥੱਕ ਪਈਆਂ। ਉਹ ਇਸ ਇਲਾਕੇ ਵਾਲਿਓ, ਫਿਰ ਦੂਸਰਾ ਡੀ, ਫਿਰ ਤੀਸਰਾ ਡੀ, ਜਦਾਂ ਚੌਥਾ ਡੀ ਚੜ੍ਹੇ ਇਹ ਜ਼ਈਫ ਮੌਲਾ ਸਜਾਦ ਦੇ ਕੋਲ ਆਏ। ਇਸ ਤੋਂ ਜਲਦੀ ਮੈਂ ਨਹੀਂ ਕਰ ਸਕਦਾ, ਆ ਕੇ ਸਲਾਮ ਕੀਤੇ। ਜਿਹੜੇ ਵੇਲੇ ਸਜਾਦ ਜ਼ਖਮੀ ਮੱਥਾ ਚ ਹੈ ਨਾ, ਮੈਂ ਵੇਖਣਾ ਚਾਹੁੰਦਾ ਕਿਤਨੇ ਬੰਦੇ ਇਸ ਜੁਮਲੇ ਤੇ ਹਾਏ ਕਰਦੇ ਨੇ, ਜਿਹੜੇ ਵੇਲੇ ਸਜਾਦ ਜ਼ਖਮੀ ਮੱਥਾ ਚ ਆਏ ਤੇ ਜ਼ਈਫ ਤਦੀਦ ਪਈਏ, ਇਮਾਮ ਦੀ ਰੱਤ ਵੱਧ ਪਈਏ, ਜ਼ਈਫ ਵਾਲੇ ਪਾਸੇ ਦੇਖ ਕੇ ਆਦੇ, ਤੇਰਾ ਭੱਲਾ ਹੋਵੇ ਤੂੰ ਸਾਨੂੰ ਸਲਾਮ ਕੀਤਾ, ਹੱਕਲ ਮਾਰ ਕੇ ਆਦੇ, ਉਹ ਕਹਿੰਦੀ ਮੈਂ ਤੈਨੂੰ ਸਲਾਮ ਕਰੇ ਨਾ ਤੇਰੀ ਰੱਤ ਕਿਉਂ ਵਹਦੀਏ, ਦੂਵੇ ਪਾਸੇ ਮੂੰਹ ਕਰਕੇ ਆਦੇ, ਕਰਬਲਾ ਤੋਂ ਲੈ ਕੇ ਸ਼ਾਮ ਤੱਕ ਪਹਿਲੀ ਵਾਰ ਇਹ ਤੇਰਾ ਹੱਥ ਹੈ ਜਿਹੜਾ ਸਾਡੇ ਪਾਸੇ ਖਾਲੀ ਉੱਠਿਆ ਏ। ਮਰਹਬਾ, ਨਹੀਂ ਤੇ ਜਿਹੜਾ ਹੱਥ ਚੈਂਦਾ ਕੋਈ ਪੱਥਰ ਮਰੇਂਦਾ, ਕੋਈ ਤਾਜ਼ੀਆ ਨੇ ਮਰਹਬਾ ਮਾਂ ਹੁਸੈਨ ਦੀ ਰਾਜ਼ੀ ਉਹਨੇ, ਹਾਂ ਜੀ ਤਾਂ ਦਮ ਮੈਨ ਮੈਂ ਨਹੀਂ, ਹਾਂ ਤੂੰ ਸਾਹ ਪਿਲਣੀ ਲਾਹੌਰ ਦੀ ਮਲਕਾ ਸੈਣ ਤੋਂ, ਹਾਏ ਇਤਨੀ ਬੁਲੰਦ ਕਰੇ ਜੋ ਤੇਰੇ ਨਾਲ ਦਾ ਮੋਮਿਨ ਤੇਰੀ ਹਾਏ ਤੇ ਗਵਾਹ ਹੋ ਜਾਵੇ। ਕਯਾਮਤ ਦਾ ਮੰਜ਼ਰ, ਆ ਕੇ ਜ਼ਈਫ ਸਲਾਮ ਕੀਤੇ, ਆਦੇ ਉਹ ਕੈਦੀ ਉਹ ਸਾਹਮਣੇ ਜਿਹੜੀ ਜ਼ਈਫਾ ਖਲੋਤੀ ਹੈ, ਉਹ ਮੈਂ ਗਰੀਬ ਦੀ ਜੋਜਾ ਹੈ, ਉਹ ਘਰ ਚੋਂ ਰੋਜ਼ ਟੁਰ ਕੇ ਆਉਂਦੀ ਹੈ ਜੋ ਮੈਂ ਕੈਦੀ ਦੇ ਨਾਲ ਕੋਈ ਗੱਲ ਕਰਨੀ ਹੈ, ਪਤਾ ਨਹੀਂ ਕਿਹੜੀ ਮਜਬੂਰੀ ਬਣਦੀ ਹੈ, ਉਹ ਆ ਕੇ ਤੇਰੇ ਨਾਲ ਗੱਲ ਨਹੀਂ ਕਰੇਂਦੀ। ਅਗਰ ਅੱਜ ਤੇਰੀ ਇਜਾਜ਼ਤ ਹੋਵੇ, ਵਾਧੋ ਜ਼ਈਫਾ ਤੇਰੇ ਨਾਲ ਕੋਈ ਗੱਲ ਕਰਨਾ ਚਾਹੁੰਦੀ ਏ, ਇਸ ਇਲਾਕੇ ਵਾਲਿਓ ਮੇਰੇ ਵੱਸ ਚ ਹੋਵੇ, ਮੈਂ ਆਪਣੇ ਸਾਹ ਮੁਕਾ ਲਈਆ ਮੇਰਾ ਜਨਾਜ਼ਾ ਘਰ ਵੱਲੇ। ਜਿਹੜਾ ਜਵਾਬ ਮੌਲਾ ਸਜਾਦ ਦਿੱਤਾ ਏ, ਤਾਰੀਖ ਖੂਨ ਪਈ ਰੋਂਦੀ ਏ, ਰਾਤ ਰੋ ਕੇ ਸਜਾਦ ਆਦੇ, ਉਸ ਨੂੰ ਆਖ ਮੇਰੇ ਕੋਲ ਆ ਜਾ, ਮੈਂ ਉੱਠ ਨਹੀਂ ਸਕਦਾ, ਜੋ ਬੜੀ ਮੁੱਦਤ ਦੇ ਬਾਅਦ ਅੱਜ ਆਪਣੀ ਮਰਜ਼ੀ ਦੇ ਨਾਲ ਬੈਠਾ। ਮਰਹਬਾ, ਨਹੀਂ ਤੇ ਜਿੱਥੇ ਮੈਂ ਬਹਿੰਦਾ ਅਕਬਰ ਦਾ ਕਾਤਿਲ ਮੇਕ ਬਹਾਣ ਨਹੀਂ ਦੇਦਾ। ਮਾਂ ਹੁਸੈਨ ਦੀ ਰਾਜੋ ਨੇ ਥਾਈ ਪਹਿਲਾ ਵੈਣ ਰੋਵਣ ਆਲਿਆ, ਕਯਾਮਤ ਦਾ ਮੰਜ਼ਰ, ਔਖਾ ਵੇਲਾ ਵੈਣ ਵੱਧ ਗਿਨ। ਅਜ਼ਾਦਾਰੋ, ਭਾਵੇਂ ਤੇਜ਼ ਨਹੀਂ ਟੁਰ ਸੰਗਦੀ, ਇਹ ਜ਼ਈਫਾ ਤਰੀਖੇ ਕਦਮ ਚਾ ਕੇ, ਤਰੀਖੇ ਕਦਮ ਚਾ ਕੇ ਮੌਲਾ ਸਜਾਦ ਦੇ ਕੋਲ ਆਈਏ, ਆ ਕੇ ਡੂੰਘੇ ਹੱਥ ਮੱਥੇ ਤੇ ਰੱਖ ਕੇ ਆਦੀ, ਕਹਿਦੀ ਉਹ ਕਹਿਦੀ ਮੇਰਾ ਸਲਾਮ ਹੋਵੇ, ਸੈਦ ਆਦੇ ਮੇਰਾ ਵੀ ਸਲਾਮ ਹੋਵੇ। ਆਦੀ ਉਹ ਕਹਿਦੀ ਅਗਰ ਤੇਰੀ ਇਜਾਜ਼ਤ ਹੋਵੇ ਮੈਂ ਤੇਰੇ ਪਾਸੇ ਨਾਲ ਮਿੱਟੀ ਤੇ ਬਹਿ ਜਾਵਾਂ, ਸੈਦ ਆਦੇ ਭਾਵੇਂ ਤੇ ਜਾ ਮੇਰੇ ਬਾਕਰ ਦੀਏ, ਜ਼ਈਫਾ ਬਹਿ ਜਾ, ਜ਼ਈਫਾ ਪਾਸੇ ਨਾਲ ਮਿੱਟੀ ਤੇ ਬਹਿ ਗਈਏ। ਉਹ ਇਸ ਇਲਾਕੇ ਵਾਲੇ ਰੋ ਕੇ ਆਦੀ ਹੈ, ਕਹਿਦੀ ਮਾਸ਼ਾਅੱਲਾ ਬੜਾ ਸੋਹਣਾ ਕੁਰਾਨ ਪੜ੍ਹਦੇ, ਮੈਂ ਸ਼ਾਮ ਦੇ ਬਾਜ਼ਾਰ ਚੋਂ ਤੇਰਾ ਕੁਰਾਨ ਸੁਣਦੀ ਆਈਆਂ, ਮਗਰ ਪਤਾ ਨਹੀਂ ਲੱਗਦਾ ਜੋ ਇਸ ਜ਼ਾਲਿਮ ਤੁਹਾਨੂੰ ਕਿਹੜੀ ਜਾਤ ਕੈਦ ਕੀਤਾ ਹੋਏ, ਔਖੀ ਤੇ ਭਾਵੇਂ ਸੌਖੀ, ਔਖੀ ਤੇ ਭਾਵੇਂ ਸੌਖੀ, ਹੁਣ ਮੈਂ ਆ ਗਈ ਆ, ਉਹ ਆਖਿਰ ਤੇ ਬੇਗ ਮਾਤਮ ਕਰਨ ਵਾਲਿਆ, ਔਖੀ ਤੇ ਭਾਵੇਂ ਸੌਖੀ, ਹੁਣ ਮੈਂ ਆ ਗਈ ਆ, ਅੱਲਾ ਦੇ ਨਾਂ ਤੇ ਦੱਸਾ, ਕੁਰਾਨ ਤਾਂ ਸੋਹਣਾ ਪੜ੍ਹਦੇ, ਕਿਆ ਦੀਨ ਦੇ ਕੁਝ ਮਸਲੇ ਵੀ ਜਾਣਦਾ ਹੈ, ਸੋਚ ਤਾਂ ਸਹੀ ਯਾਰ, ਕੌਣ ਆਖਦਾ ਪਈ ਔਰ ਕਿਸ ਨੂੰ ਆਖਦਾ ਪਈ ਹੈ, ਕੁਰਾਨ ਤਾਂ ਸੋਹਣਾ ਪੜ੍ਹਦਾ ਹੈ, ਕਿਆ ਦੀਨ ਦੇ ਕੁਝ ਮਸਲੇ ਵੀ ਜਾਣਦਾ ਹੈ। ਸੈਦ ਆਦੇ ਪੁੱਛ, ਕਿਆ ਪੁੱਛਣਾ ਚਾਹੁੰਦੀ ਹੈ, ਰੋ ਕੇ ਆਦੀ ਹੈ, ਮੇਰੀ ਗੱਲ ਦਾ ਗਲਤ ਮਤਲਬ ਨਾ ਸਮਝੇ, ਮੇਰਾ ਵੀਰ ਥੋੜ੍ਹਾ ਜਿਹਾ ਬਾਅਦ ਵਧਾ ਦੇਵੇ, ਮੌਲਾ ਜ਼ਿੰਦਗੀ ਦਰਾਜ਼ ਫਰਮਾਵੇ, ਰੋ ਕੇ ਆਦੀ ਉਹ ਕਹਿੰਦੀ ਮੇਰੀ ਗੱਲ ਦਾ ਗਲਤ ਮਤਲਬ ਨਾ ਸਮਝੀ, ਮਤਲਬ ਮੇਰਾ ਗਲਤ ਨਹੀਂ, ਮਗਰ ਅੱਲਾ ਦੇ ਨਾਂ ਤੇ ਦੱਸਾ ਤਾਂ ਸਹੀ, ਕਿਆ ਦੀਨ ਦੇ ਅੰਦਰ ਗੁਲਾਮ ਖਰੀਦਣਾ ਔਰ ਗੁਲਾਮ ਵੇਚਣਾ। ਸਜਾਦ ਆਦੇ ਕਿਆ ਆਖਣਾ ਚਾਹੁੰਦੀ ਹੈ, ਦੂਏ ਪਾਸੇ ਮੂੰਹ ਕਰਕੇ ਆ ਦਈਏ, ਪੁੱਤਰ ਵਿੱਚ ਇਹਨਾਂ ਹੈ, ਸੈਦ ਆਦੇ ਅੱਲਾ ਹੁਣ ਤਰਾ ਲਈਏ, ਭਲਾ ਵੇ ਮੈਂ ਲੱਖ ਵਾਰੀ ਆਖਾ ਬਾਬਾ, ਸੈਦ ਆਦੇ ਚਾਚਾ ਗਾਜ਼ੀਆ ਪੁੱਤਰਾਂ ਨੂੰ ਮੁੱਲ ਲੱਗ ਗਏ, ਸੈਦ ਆਦੇ ਬਾਬਾ ਮੈਂ ਮਦੀਨੇ ਆਲਾ ਸਜਾਦਾ, ਜਿਹਦੇ ਮਜ਼ਹਬ ਵਿੱਚ ਮਾਤਮ ਲੈ ਕਰ ਲਵੇ ਜ਼ਿੰਦਗੀ ਦਾ ਕੋਈ ਪਤਾ ਨਹੀਂ, ਰੋਵਣ ਆਲਿਆ ਜੇ ਗੱਲ ਖਤਮ ਨਹੀਂ ਹੋਈ, ਆ ਸੈਦ ਸਾਜਦੀਨ ਬਾਂਦੇ ਬਾਂਦੇ ਮਿੱਟੀ ਤੇ ਬਹਿ ਗਏ, ਸੈਦ ਆਦੇ ਬਾਕਿਰਲਾ
ਮੇਰੇ ਨਾਲ ਜ਼ਿੰਦਾਨ ਚਲੀਏ ਜਿੰਦੇ ਮਜ਼ਹਬ ਚ ਮਾਤਮ ਜੈ ਸਜਾਦ ਪਹਿਲਾ ਕਦਮ ਚਾਇਆ ਜ਼ਈਫਾ ਬਾਏ ਚ ਹੱਥ ਪਾਇਆ ਰੋ ਕੇ ਆਦੀਏ ਕਹਿ ਦਿਆ ਮੇਰੀ ਗੱਲ ਤਾਂ ਸੁਣ ਲੈ ਪੁੱਤਰ ਮੈਨੂੰ ਡੇ ਮੈਂ ਤੈਨੂੰ ਪੈਸੇ ਦੇ ਸਾਂ ਜਿਹੜੇ ਵੇਲੇ ਬਾਕੇ ਰੇ ਗਾਲ ਸੁਣੀਏ ਨਿੱਕੇ ਨਿੱਕੇ ਹੱਥ ਬੰਨ ਕੇ ਆਦੇ ਹੈ ਬਾਬਾ ਆਦੀ ਜੋ ਆਈ ਮੈਨੂੰ ਵੇਚ ਛੋੜ ਜਿਹੜੇ ਪੈਸੇ ਥੱਕ ਪੀਏ ਰੋਣਾ ਲਿਆ ਰੋ ਕੇ ਆਦੀਏ ਕਹਿ ਦਿਆ ਮੇਰੀ ਗੱਲ ਤਾਂ ਸੁਣ ਲੈ ਪੁੱਤਰ ਮੈਨੂੰ ਡੇ ਤੇਰੇ ਪੁੱਤਰ ਨੂੰ ਸ਼ਾਮ ਦੀਆਂ ਗਲੀਆਂ ਚ ਲੁਕਾ ਕੇ ਮੈਂ ਵਤਨਾ ਤੇ ਲੈ ਵੇ ਸਾਂ ਸਯਾਦਾ ਦੇ ਵੱਲ ਕਿਆ ਕਰੇ ਸੇ ਰੋ ਕੇ ਆਦੀਏ ਸਭ ਤੋਂ ਪਹਿਲੇ ਤੇਰੇ ਪੁੱਤਰ ਦੇ ਜ਼ਖਮਾਂ ਦਾ ਇਲਾਜ ਰੱਬ ਜਾਣੇ ਕਿਹੜਾ ਮਰੇਂਦਾਰੀ ਹੈ ਸਯਾਦਾ ਦੇ ਮਾਰਨ ਵਾਲੇ ਬਦਲੇ ਰੁਖਸਾਰ ਨਹੀਂ ਬਦਲੇ ਮਰਹਬਾ ਮਰਹਬਾ ਮੈਂ ਰਾਤ ਦੀਆਂ ਜਵਾਨੋ ਰੋਣਾ ਲਿਆ ਆਖਰੀ ਵੇਣ ਮਿੰਬਰ ਫਿਰਾ ਦੇ ਹਵਾਲੇ ਬਜ਼ੁਰਗ ਮੇਰੇ ਹੱਕ ਚ ਦੁਆ ਕਰੇ ਸੋ ਰੋਣਾ ਲਿਆ ਕਿਆਮਤ ਮੰਜ਼ਰ ਆਈ ਜੋ ਸਜਾ ਦਾ ਖੂਨ ਵਧਿਆ ਰੋ ਕੇ ਆਦੇ ਨਰਵਾ ਇੱਕੋ ਬਚੇ ਆਏ ਬਾਕੇਰ ਜਿੰਨਾ ਹੁਣ ਮਾਤਮ ਕਰਨੇ ਰੋ ਕੇ ਆਦੀਏ ਕਹਿ ਦਿਆ ਜਦਾ ਸੋਹਣਾ ਗੁਲਾਮ ਬਣਿਆ ਨਵਾਂ ਤੇ ਸੋਹਣਾ ਇਮਾਮਾ ਮੈਂ ਤੇਰੇ ਪੁੱਤਰ ਦੇ ਮੱਥੇ ਤੇ ਲੈ ਸਾਂ ਸਯਦਾ ਦੇ ਵੱਲ ਕਿਆ ਕਰੇ ਸੇ ਰੋ ਕੇ ਆਦੀਏ ਭਾਵੇਂ ਗਰੀਬਾਂ ਭਾਵੇਂ ਗਰੀਬਾਂ ਬਾਜ਼ਾਰ ਚੋ ਕਿਰਾਏ ਤੇ ਨਾਕਾ ਲੈ ਸਾਂ ਤੇਰੇ ਪੁੱਤਰ ਨੂੰ ਜਾ ਕੇ ਸਵਾਰੀ ਤੇ ਬਹੇ ਸਾਂ ਪੈਦਲ ਟੁਰ ਸਾਂ ਸਯਦਾ ਦੇ ਕੇ ਨਵੇਂ ਸੇ ਰੋ ਕੇ ਆਦੀਏ ਬਿਸਮਿਲਾ ਮਦੀਨੇ ਪੀਰ ਸਜਾਦ ਰਹਿ ਗਏ ਜਿਹਦੇ ਬਚੜੇ ਦਾ ਨਾਂ ਬਾਕਰ ਬਾਕਰ ਦਾ ਨਾਮ ਆਇਆ ਮੂੰਹ ਤੇ ਪੇਟ ਗਿਆ ਦਏ ਜਿੰਦਾ ਮੁੱਲ ਪਾਇਆ ਰੁਖਸਾਰੋ ਪੇ ਬੇਨਾਈ ਭੀ ਜਿਸਕੀ ਕਮ ਹੋ ਨੀਲ ਰੁਖਸਾਰੋ ਪੇ ਬੇਨਾਈ ਭੀ ਜਿਸਕੀ ਕਮ ਹੋ ਉਮਰ ਹੋ ਚਾਰ ਬਰਸ ਕੀ ਔਰ ਕਮਰ ਮੇ ਖਮ ਹੋ ਉਮਰ ਹੋ ਚਾਰ ਬਰਸ ਕੀ ਔਰ ਕਮਰ ਮੇ ਖਮ ਹੋ ਆਪਨੇ ਦੇਖੀ ਹੈ ਐਸੀ ਭੀ ਜ਼ਈਫਾ ਬਾਬਾ ਅਬ ਮੁਝੇ ਕੋਈ ਸਕੀਨਾ ਨਹੀਂ ਕਹਿਤਾ ਬਾਬਾ ਕੈਦੀ ਕਹਿਤਾ ਹੈ ਕੋਈ ਕੋਈ ਯਤੀਮਾ ਬਾਬਾ ਮਜਲਿਸ ਏ